हेलो माय डियर स्टूडेंट्स ऑफ 10th क्लास, बेटा पास दी तैयारी चल रही है। पास मिशन 2020 दे अंडर साडी पूरी कोशिश है कि सारिया क्वेश्चन बैंक्स दे आंसर की आपां तुहाडे तक पहुंचाइए। और एक न्यू एफर्ट्स दे नाल सेकंड चैप्टर फिफ्थ चैप्टर ऑफ योर 10th क्लास पीरियोडिक क्लासिफिकेशन ऑफ एलीमेंट्स तत्ता दा वर्ती वर्गीकरण दे अंडर ये मेरा सेकंड जिहड़ा लैक्चर है। और बेटा 17 तक जिहड़े क्वेश्चन सी मैं पहले लैक्चर च डिस्कस कर ले सी। नाउ 18वां क्वेश्चन इस चैप्टर दा है, हेठ लिखिया तत्ता विचों किहड़े तत्त अतत्ता हन, यानी कि अतत्ता मीन्स द नॉन मैटल्स आर। तुहानू पता है कि बेटा कि जिहड़े तत्त हन उह मैटल्स हुंदे हन ते अतत्त की हुंदे ने नॉन मैटल्स। हुण इत्थे दो दो ऑप्शनस दित्तियां, जे तुसी एक भी ऑप्शन नू तुसी अगर सही तुसी जज कर लोगे तो दूजी ऑप्शन तुहाडे नाल क्लीयर हो जाएगी। हुण देखो जे आपां सोडियम की गल करिए तो सोडियम जिहड़ी है वह अतात नहीं है। जे आपां ब्रिलियम की गल करिए तो ब्रिलियम भी अतात नहीं है, बिकॉज ये भी की है मैटर, ठीक है। और साडा सही आंसर तुहानू सब तो पहले पता है कि कार्बन साडी अतात है, इहदा मतलब आयोडीन भी साडी कीहड़ी है अतात। वी हैव राइट ऑप्शन विद अस आयोडीन एंड कार्बन, ठीक है। हुण अगली गल करांगे सल्फर दी इलेक्ट्रॉनिक तरतीब की होवेगी। द इलेक्ट्रॉनिक कॉन्फिगरेशन ऑफ सल्फर इज, बेटा तुहानू सब नूं पता है कि सल्फर दा जिहड़ा अटोमिक नंबर है 16 है। तुहानू पता है कि पहले शैल च किन्ने इलेक्ट्रॉन्स आंदे ने 2, दूजे च किन्ने आंदे ने 8, 8 ते 2 10 ते किन्ने बचे 6, यानी 2 8 6। इहदा मतलब साडा सही उत्तर की हो गया एड आ अते बी। बेटा जे तो तुहानू अटोमिक नंबर आंदे ने तो फिर मैनू लगता नहीं कि देयर इज़ एनी प्रॉब्लम टू राइट द इलेक्ट्रॉनिक कॉन्फिगरेशन। अटोमिक नंबर याद करन दे बहुत सारे तरीके तुहाडे कोल है, अगर तुसी ओदा भी याद कर सकते हो तो इट्स गुड फॉर यू, और अगर तुसी नहीं याद कर सकते तो कोड के अकॉर्डिंग उन्हें याद कर लो, ठीक है। बेटा 20th क्वेश्चन है, हेठ लिखिया तत्ता विचों किस तत्त का परमाणु आकार सब तो वड्डा है। द एलीमेंट ऑफ द लार्जेस्ट अटोमिक साइज, बेटा सब तो पहले तो देखो कि एक किसे तरह इन्हों का कोई रिश्ता हैगा, तो जे मैं तुहानू इन्हों का रिश्ता समझावां तो कुछ इदां दा रिश्ता है इन्हों का जिहड़ी है तुहाडा हाइड्रोजन लीथियम, तो फिर आंदा जी सोडियम, तो फिर आंदा पोटाशियम। जदों आपां थल्ले नूं वधदे आ तां तुहानू बहुत वारी दस्सिया गया कि नंबर ऑफ शैल्स की करदे ने, नंबर ऑफ शैल्स इनक्रीज करदे ने। जे शैल्स इनक्रीज करनगे, ठीक है ना, तो अटोमिक साइज की करेगा शैल्स, नंबर जिहड़ा अटोमिक साइज है वो नंबर ऑफ शैल्स दे की है जी डायरैक्टली प्रपोर्शनल। जदों आपां थल्ले नूं जाने आ तो साडे नंबर ऑफ शैल्स जिहड़े है वो इनक्रीज करदे ने, नंबर ऑफ शैल्स इनक्रीज करनगे तो अटोमिक साइज की करेगा इनक्रीज। तो सब तो पहले की आंदा हाइड्रोजन, फिर लीथियम, फिर सोडियम, फिर पोटाशियम। इहदा मतलब साडा सही उत्तर की है, यानी सब तो वध अटोमिक साइज किहदा है पोटाशियम दा, के दा, ठीक है। मेंडलिव दी वर्ती सारणी विच किहड़े तत्त मौजूद नहीं हन। द एलीमेंट्स विच आर नॉट प्रेजेंट इन मेंडलिव पीरियोडिक टेबल। बार बार कह रहे हैं कि मेंडलिव का पीरियोडिक टेबल बन गया, उस तो बाद जिहड़ी है बेटा नोबल गैसेस दी इनवेंशन हुई, ठीक है जी। हुण आपां सब तो पहले देखना है कि नोबल गैसेस केड़ियां। दिस इज़ नॉट नोबल गैसेस, दिस इज़ नॉट केड़ियां नोबल गैसेस है, हीलियम नियोन, ठीक है। आ तुहाडे कोल सारियां नोबल गैसेस है, ठीक है जी। ते जिहदे नाल तुहाडे कोल तुहानू पता लग जाएगा कि हीलियम ते नियोन की है, दोनों नोबल गैसेस है। इहदा मतलब साडी केड़ी ऑप्शन राइट है, डी। केड़ी ऑप्शन राइट है, डी, हीलियम एंड नियोन, ठीक है। बेटा तुहानू पता है कि नोबल गैसेस 18th ग्रुप दियां हुंदियां है ना, ते 17th ग्रुप च कौन हुंदा, फ्लोरीन ते क्लोरीन, जिहनू आपां की कहिंदे आ हैलोजनस, की कहिंदे आ हैलोजनस, ठीक है बेटा। 22nd क्वेश्चन, आधुनिक वर्ती सारणी विच वर्गीकरण दा आधार की सी। द बेस ऑफ क्लासीफिकेशन ऑफ एलीमेंट्स इन मॉडर्न पीरियोडिक टेबल, देखो बेटा इतने वर्ड की यूज होया मॉडर्न पीरियोडिक टेबल, यानी कि आधुनिक वर्ती सारणी। एक गल मैं तुहानू समझादा, मैं बार बार यही कहनी हाँ कि आधुनिक वर्ती सारणी तो पहले जिन्हें भी काम किया परमाणु पुंज ते किया, आधुनिक वर्ती सारणी तो काम शुरू होया सी परमाणु अंक ते, ठीक है बेटा। तो परमाणु इहदा मतलब आ दोनों ऑप्शनस नहीं है परमाणु पुंज वालियाँ, हुण परमाणु अंक वालियाँ ऑप्शनस जे तुसी देखो तो एक है वधदा क्रम ते एक है घटदा क्रम, तो साडा सही उत्तर की है परमाणु अंक दा वधदा क्रम, यानी कि इनक्रीजिंग ऑर्डर ऑफ अटोमिक नंबर, ठीक है बेटा।
ਗਰੁੱਪ 17 ਅਤੇ ਗਰੁੱਪ 18 ਦਾ ਕਰਮਵਤ ਤੱਤ ਕਿਹੜੇ ਹੈ? ਗਰੁੱਪ 18 ਦੇ ਤਾਂ ਮੈਂ ਤੁਹਾਨੂੰ ਹੁਣੇ ਡਿਸਕਸ ਕਰਵਾਏ, ਹੁਣ ਗਰੁੱਪ 17 ਚ ਕੌਣ ਹੈ? ਗਰੁੱਪ 17 ਚ 18 ਚ ਕੌਣ ਹੈ? ਪਹਿਲੇ ਦੇਖੋ, ਆਰਗਨ ਵੀ ਹੈਗਾ, ਹੀਲੀਅਮ ਵੀ ਹੈਗਾ, ਠੀਕ ਹੈ? ਇਹਦਾ ਮਤਲਬ ਇਹ ਦੋਨੋਂ ਆਪਸ਼ਨਸ ਤੁਹਾਡੀਆਂ ਕ੍ਰੋਸ ਹੋ ਗਈ, ਠੀਕ ਹੈ ਜੀ? ਹੁਣ ਰਹਿ ਗਿਆ ਐੜਾ ਤੇ ਸੱਸਾ, ਯਾਨੀ ਬੀ ਤੇ ਡੀ, ਦ ਐਲੀਮੈਂਟਸ ਆਫ ਗਰੁੱਪ 17 ਔਰ ਗਰੁੱਪ 18। ਬੇਟਾ ਜਿਹੜੇ ਇੰਪੋਰਟੈਂਟ ਇੰਪੋਰਟੈਂਟ ਗਰੁੱਪਸ ਹੈ ਨਾ, ਲਾਈਕ 1, 2 ਔਰ ਐਂਡ ਤੇ 17, 18, ਇਹ ਤੁਸੀਂ ਰੱਟ ਲਓ, ਕਿਉਂਕਿ ਇਹਨਾਂ ਦੇ ਕੁਸ਼ਚਨਸ ਬਹੁਤ ਕਾਮਨਲੀ ਪੇਪਰ 'ਚ ਆਉਂਦੇ ਆ, ਠੀਕ ਹੈ ਜੀ? ਕਲੋਰੀਨ ਹੈ, ਆਰਗਨ ਹੈ, ਹੀਲੀਅਮ ਹੈ, ਠੀਕ ਹੈ? 18 ਗਰੁੱਪ 'ਚ ਹੈਗੇ ਆ, ਪਰ 17 ਗਰੁੱਪ 'ਚ ਹਾਈਡਰੋਜਨ ਹੈ? ਨਹੀਂ ਜੀ, ਹਾਈਡਰੋਜਨ ਇੱਧਰ ਆਉਂਦਾ ਹੈ ਨਾ, ਹਾਈਡਰੋਜਨ ਇੱਧਰ ਆਉਂਦਾ ਪਹਿਲੇ 'ਚ, ਠੀਕ ਹੈ? ਇਹਦਾ ਮਤਲਬ ਸਾਡਾ ਸਹੀ ਆਪਸ਼ਨ ਕੀ? ਐੜਾ। ਕਲੋਰੀਨ ਸਾਡਾ 17 ਗਰੁੱਪ ਦਾ, ਆਰਗਨ ਸਾਡਾ 18 ਗਰੁੱਪ ਦਾ। ਸਿਮਿਲਰਲੀ ਕਲੋਰੀਨ ਹੇਅਰ ਐਂਡ ਆਰਗਨ, ਇੰਗਲਿਸ਼ ਮੀਡੀਅਮ ਫਾਰ ਯੂ ਪੀਪਲ, ਠੀਕ ਹੈ? ਕਲੋਰੀਨ ਇਜ਼ ਸੀਐਲ ਐਂਡ ਆਰਗਨ ਇਜ਼ ਏਆਰ, ਠੀਕ ਹੈ? ਇਹ ਵੀ ਹੋ ਸਕਦਾ ਕਈ ਵਾਰੀ ਕਿ ਪੂਰੇ ਨਾਮ ਨਾ ਲਿਖੇ ਹੋਣ ਅਤੇ ਤੁਹਾਨੂੰ ਜਸਟ ਇੱਕ ਆਪਸ਼ਨਸ ਦਿੱਤੀਆਂ ਹੋਣ ਕਿ ਤੁਸੀਂ ਕੀ ਕਰਨਾ ਹੈ। ਚਲੋ ਜੀ, ਅੱਗੇ ਆ ਗਏ 24ਵਾਂ ਕੁਸ਼ਚਨ ਹੈ, ਇਹਨਾਂ ਵਿੱਚ ਕਿਸ ਤੱਤ ਦਾ ਧਾਤਵੀ ਗੁਣ ਸਭ ਤੋਂ ਵੱਧ ਹੈ? ਬੇਟਾ ਧਾਤਵੀ ਗੁਣ ਯਾਨੀ ਮਟੈਲਿਕ ਕਰੈਕਟਰ। ਮਟੈਲਿਕ ਕਰੈਕਟਰ ਕੀ ਮਤਲਬ? ਵਟ ਯੂ ਮੀਨ ਬਾਏ ਮਟੈਲਿਕ ਕਰੈਕਟਰ ਔਰ ਵਟ ਯੂ ਮੀਨ ਬਾਏ ਧਾਤਵੀ ਗੁਣ? ਮਟੈਲਿਕ ਕਰੈਕਟਰ ਇਜ਼ ਕਿ ਕਿੰਨੀ ਜਲਦੀ ਕੋਈ ਲੂਜ਼ ਕਰਦਾ ਹੈ, ਲੋਸ ਆਫ ਇਲੈਕਟ੍ਰੋਨਸ, ਠੀਕ ਹੈ? ਹੁਣ ਦੇਖੋ ਜੀ, ਜਿੱਦਾਂ ਜੇ ਇਹ ਸੈਂਟਰ 'ਚ ਕੀ ਹੁੰਦਾ? ਨਿਊਕਲੀਅਸ। ਸਾਈਡਾਂ 'ਤੇ ਕੀ ਘੁੰਮਦੇ ਹੁੰਦੇ ਨੇ ਤੁਹਾਡੇ ਕੋਲ? ਇਲੈਕਟ੍ਰੋਨਸ। ਜਿੰਨਾ ਨਿਊਕਲੀਅਸ ਅਤੇ ਇਲੈਕਟ੍ਰੋਨ 'ਚ ਡਿਸਟੈਂਸ ਜ਼ਿਆਦਾ ਹੋਏਗਾ, ਕਿੰਨਾ ਹੋਏਗਾ? ਡਿਸਟੈਂਸ ਜ਼ਿਆਦਾ ਹੋਏਗਾ, ਡਿਸਟੈਂਸ ਜ਼ਿਆਦਾ ਹੋਏਗਾ, ਉਨਾ ਹੀ ਨਿਊਕਲੀਅਸ ਅਤੇ ਇਲੈਕਟ੍ਰੋਨ ਦੀ ਅਟਰੈਕਸ਼ਨ ਕੀ ਹੋਏਗੀ? ਘੱਟ ਹੋਏਗੀ। ਡਿਸਟੈਂਸ ਜ਼ਿਆਦਾ, ਅਟਰੈਕਸ਼ਨ ਘੱਟ। ਔਰ ਦੇਖੋ, ਡਿਸਟੈਂਸ ਜ਼ਿਆਦਾ ਕਦੋਂ ਹੋਏਗਾ? ਜਦੋਂ ਸਾਈਜ਼ ਵੱਡਾ ਹੋਏਗਾ। ਜਦੋਂ ਕੀ ਹੋਏਗਾ? ਸਾਈਜ਼ ਵੱਡਾ ਹੋਏਗਾ। ਹੁਣ ਸਭ ਤੋਂ ਪਹਿਲੇ ਮੈਂ ਤੁਹਾਨੂੰ ਹੁਣੇ ਸਮਝਾਇਆ ਸੀ, ਇਹਨਾਂ 'ਚੋਂ ਸਭ ਤੋਂ ਵੱਡਾ ਸਾਈਜ਼ ਕਿਹਦਾ? ਪੋਟਾਸ਼ੀਅਮ ਦਾ। ਕਿਉਂ ਵੱਡਾ? ਬਿਕੋਜ਼ ਨੰਬਰ ਆਫ ਸ਼ੈਲਸ ਜ਼ਿਆਦਾ ਹੈ, ਨੰਬਰ ਆਫ ਸ਼ੈਲਸ ਜ਼ਿਆਦਾ ਹੈ, ਇਸ ਲਈ ਸਾਈਜ਼ ਵੱਡਾ ਹੈ, ਇਸ ਲਈ ਮਟੈਲਿਕ ਕਰੈਕਟਰ ਵੀ ਕੀ ਹੋਏਗਾ? ਜ਼ਿਆਦਾ ਹੋਏਗਾ। ਕਿਉਂ ਜ਼ਿਆਦਾ ਹੋਏਗਾ? ਕਿਉਂਕਿ ਅਟਰੈਕਸ਼ਨ ਬਿਟਵੀਨ ਨਿਊਕਲੀਅਸ ਅਤੇ ਬਾਹਰਲੇ ਇਲੈਕਟ੍ਰੋਨਸ 'ਚ ਕੀ ਹੋਏਗੀ? ਘੱਟ ਹੋਏਗੀ। ਠੀਕ ਹੈ ਬੇਟਾ, ਇੱਦਾਂ ਦੇਖਣੇ ਆ ਤੁਸੀਂ। ਤੁਸੀਂ ਨਾ ਇੱਦਾਂ ਕਰੋ, ਇੱਕ ਚਾਰਟ ਹੀ ਬਣਾ ਲਓ ਜਿਹਦੇ ਵਿੱਚ ਤੁਸੀਂ ਐਟੋਮਿਕ ਸਾਈਜ਼, ਮਟੈਲਿਕ ਕਰੈਕਟਰ, ਜਿਹੜੇ ਇੰਪੋਰਟੈਂਟ ਹੈ। ਮੇਰੀ ਕਾਫੀ ਵੀਡੀਓਜ਼ ਨੇ ਇਹਦੀਆਂ, ਬਹੁਤ ਜ਼ਿਆਦਾ ਹੈ, 5th ਚੈਪਟਰ ਦੀ ਆ, ਪੂਰੀ ਐਕਸਪਲੇਨੇਸ਼ਨ ਹੈ ਵਿਦ ਨੋਟਸ, ਤੁਸੀਂ ਉਹਨੂੰ ਫੋਲੋ ਕਰ ਸਕਦੇ ਹੋ। ਉਹ 'ਚ ਈਚ ਐਂਡ ਐਵਰੀ ਥਿੰਗ ਕਲੀਅਰ ਕੀਤੀ ਹੈ ਮੈਂ, ਠੀਕ ਹੈ। 25ਵਾਂ ਕੁਸ਼ਚਨ ਹੈ, ਮੈਂਡਲਿਵ ਦੀ ਵਰਤੀ ਸਾਰਨੀ ਕਦੋਂ ਅਤੇ ਕਿੱਥੇ ਪ੍ਰਕਾਸ਼ਿਤ ਹੋਈ? ਦ ਮੈਂਡਲਿਵ ਪੀਰੀਓਡਿਕ ਟੇਬਲ ਇਜ਼ ਪਬਲਿਸ਼ਡ ਇਨ ਇਟਲੀ, ਇੰਗਲੈਂਡ, ਜਰਮਨ। ਜਰਮਨ ਈਅਰਸ ਦਿੱਤੇ 1872, 1972। ਤਾਂ ਬੇਟਾ 1972 ਤਾਂ ਹੋ ਨਹੀਂ ਸਕਦਾ, ਹੈ ਨਾ? ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸੋ ਕਿ ਇਹਦਾ ਸਹੀ ਉੱਤਰ ਕੀ ਹੋ ਸਕਦਾ? ਇਹਦਾ ਸਹੀ ਉੱਤਰ ਜਰਮਨ ਤੁਸੀਂ ਯਾਦ ਕੀਤਾ, ਅਤੇ ਈਅਰ ਤੁਸੀਂ ਓਬਵੀਅਸ ਸੋਚੋ ਬੇਟਾ ਕਿ 1872 ਹੀ ਹੋਏਗਾ, ਠੀਕ ਹੈ। ਕਈ ਵਾਰੀ ਨਾ ਕਈ ਚੀਜ਼ਾਂ ਯਾਦ ਨਹੀਂ ਰਹਿੰਦੀਆਂ, ਥੋੜ੍ਹੀ ਪ੍ਰੈਜੈਂਸ ਆਫ ਮਾਇੰਡ ਨਾਲ ਵੀ ਉਹਨਾਂ ਨੂੰ ਕਰਨਾ ਪੈਂਦਾ। ਕਿਸ ਤੱਤ ਦੇ ਬਾਹਰੀ ਸ਼ੈਲ ਵਿੱਚ ਇੱਕ ਇਲੈਕਟ੍ਰੋਨ ਹੈ? ਇੱਕ ਇਲੈਕਟ੍ਰੋਨ ਹੈ ਤਾਂ ਇਹ ਸਭ ਤੋਂ ਪਹਿਲੇ ਦੇਖਾਂਗੇ ਕਿ ਜੀ ਮੈਗਨੀਸ਼ੀਅਮ 12 ਹੈ, ਯਾਨੀ 282, ਕਲੋਰੀਨ 17 ਹੈ, ਯਾਨੀ ਕਿ 287, ਸੋਡੀਅਮ 11 ਹੈ, ਯਾਨੀ ਕਿ 281। ਆ ਗਿਆ ਸਾਡਾ ਆਂਸਰ, ਸਾਨੂੰ ਆਕਸੀਜਨ ਤੱਕ ਜਾਣ ਦੀ ਲੋੜ ਹੀ ਨਹੀਂ। ਸਾਡੇ ਕਿਸ ਤੱਤ ਦੇ ਬਾਹਰੀ ਸ਼ੈਲਾਂ ਵਿੱਚ ਇੱਕ ਇਲੈਕਟ੍ਰੋਨ ਹੈ? ਕਿਹਦੇ? ਸੋਡੀਅਮ ਦੇ। ਕਿਹਦੇ ਜੀ? ਸੋਡੀਅਮ ਦੇ। ਦਾ ਐਲੀਮੈਂਟ ਹੈਜ਼ 1 ਇਲੈਕਟ੍ਰੋਨ ਇਨ ਦਾ ਆਊਟਰ ਮੋਸਟ ਸ਼ੈਲ। ਚਲੋ ਜੀ, ਹੇਠ ਲਿਖੇ ਤੱਤਾਂ ਵਿੱਚੋਂ ਅਕਿਰਿਆਸ਼ੀਲ ਤੱਤ ਕਿਹੜਾ ਹੈ? ਬਾਰ ਬਾਰ ਕਹਿ ਰਿਹਾ, ਨੋਬਲ ਗੈਸਿਸ ਕੀ ਹੁੰਦਾ? ਅਕਿਰਿਆਸ਼ੀਲ, ਜ਼ੀਰੋ ਗਰੁੱਪ ਵੀ ਉਹਨੂੰ ਕਹਿੰਦੇ ਆ, ਹੈ ਨਾ? ਦ ਐਲੀਮੈਂਟ ਵਿੱਚ ਇਜ਼ ਨੋਨ ਰਿਐਕਟਿਵ, ਤਾਂ ਕਿਹੜਾ ਨੋਨ ਰਿਐਕਟਿਵ ਹੋਏਗਾ? ਨੋਬਲ ਗੈਸ ਕਿਹੜਾ? ਐਨਏ ਕੀ ਹੁੰਦਾ ਜੀ? ਸੋਡੀਅਮ। ਐਨਏ ਕੀ ਹੁੰਦਾ? ਸੋਡੀਅਮ। ਐਲਆਈ ਕੀ ਹੁੰਦਾ ਜੀ? ਲੀਥੀਅਮ। ਜ਼ੈਡਨ ਕੀ ਹੁੰਦਾ ਜੀ? ਜ਼ਿੰਕ। ਤੇ ਇਹ ਕੀ ਹੁੰਦਾ? ਐਨੀ ਨੀਓਨ, ਯਾਨੀ ਕਿ ਨੀਓਨ। ਕਿਹੜਾ ਆਂਸਰ ਹੈ? ਨੀਓਨ। ਕਿਸ ਤੱਤ ਦੀ ਇਲੈਕਟ੍ਰੋਨੈਗੇਟਿਵਿਟੀ ਬਿਜਲਈ ਰਿਣ ਵੱਧ ਹੈ? ਬੇਟਾ ਹੁਣ ਕੀ ਪੁੱਛਿਆ? ਇਲੈਕਟ੍ਰੋਨੈਗੇਟਿਵਿਟੀ। ਔਰ ਤੁਹਾਨੂੰ ਪਤਾ ਆਪਸ਼ਨ ਦੇ ਵਿੱਚ ਉਹ ਵੀ ਹੈ ਜਿਹਦੀ ਸਭ ਤੋਂ ਵੱਧ ਇਲੈਕਟ੍ਰੋਨੈਗੇਟਿਵਿਟੀ ਹੈ, ਔਰ ਉਹ ਕੌਣ ਹੈ? ਕੌਣ ਹੈ ਜੀ? ਫਲੋਰੀਨ, ਕਲੋਰੀਨ, ਬ੍ਰੋਮਿਨ, ਕਿ ਆਇਓਡੀਨ? ਯਾ ਫਲੋਰੀਨ। ਫਲੋਰੀਨ ਪੀਰੀਓਡਿਕ ਟੇਬਲ 'ਚ ਸਭ ਤੋਂ ਵੱਧ ਹਾਈਲੀ ਇਲੈਕਟ੍ਰੋਨੈਗੇਟਿਵ ਐਲੀਮੈਂਟ ਹੈ, ਔਰ ਸਭ ਤੋਂ ਹਾਈਲੀ ਇਲੈਕਟ੍ਰੋਪੋਜ਼ਿਟਿਵ ਕਿਹੜਾ ਦੱਸੋ? ਵੀ ਹਾਈਲੀ ਇਲੈਕਟ੍ਰੋਪੋਜ਼ਿਟਿਵ, ਇਹ ਤਾਂ ਨੈਗੇਟਿਵ ਪੁੱਛਿਆ ਨਾ, ਹਾਈਲੀ ਇਲੈਕਟ੍ਰੋਪੋਜ਼ਿਟਿਵ ਸੀਜ਼ੀਅਮ। ਕਿਹੜਾ ਹੈ? ਸੀਜ਼ੀਅਮ। ਦ ਐਲੀਮੈਂਟ ਵਿੱਚ, ਅੱਛਾ ਜੀ ਇਹ ਹੋ ਗਿਆ।
ਹੁਣ 29th ਕੁਐਸਚਨ ਹੇਠ ਦਿੱਤੇ ਵਿਕਲਪਾਂ ਅਨੁਸਾਰ ਵਿਕਲਪ ਮੈਡਲਿਫ ਦੀ ਵਰਤੀ ਸਾਰਣੀ ਦੀ ਸੀਮਾ ਨਹੀਂ ਸੀ ਤੋ ਦੇਖੋ ਧਿਆਨ ਨਾਲ ਉਹਨੇ ਪੁੱਛਿਆ ਕਿ ਸੀਮਾ ਨਹੀਂ ਇਹ ਨਹੀਂ ਪੁੱਛਿਆ ਸੀਮਾ ਨਹੀਂ ਸੀ ਵਿਚ ਇਜ਼ ਨੋਟ ਦ ਲਿਮੀਟੇਸ਼ਨ ਨੋਟ ਦ ਇਹ ਨਹੀਂ ਪੁੱਛਿਆ ਵਿਚ ਇਜ਼ ਦ ਲਿਮੀਟੇਸ਼ਨ ਵਿਚ ਇਜ਼ ਨੋਟ ਦ ਲਿਮੀਟੇਸ਼ਨ ਆਫ ਮੈਡਲਿਫ ਪੀਰੀਓਡਿਕ ਟੇਬਲ ਹਾਈਡਰੋਜਨ ਦੀ ਸਥਿਤੀ ਉਹਦੀ ਲਿਮੀਟੇਸ਼ਨ ਸੀ ਸਮਸਥਾਨਕ ਦੀ ਸਥਿਤੀ ਉਹਦੀ ਲਿਮੀਟੇਸ਼ਨ ਸੀਗੀ ਨੋਬਲ ਗੈਸਾਂ ਦੀ ਖੋਜ ਭਵਿੱਖ ਵਿੱਚ ਖੋਜੇ ਜਾਣ ਵਾਲੇ ਤੱਤਾਂ ਲਈ ਛੱਡੀ ਖਾਲੀ ਤਾਲ ਪੋਜੀਸ਼ਨ ਆਫ ਹਾਈਡਰੋਜਨ ਪੋਜੀਸ਼ਨ ਆਫ ਆਈਸੋਟੋਪ ਡਿਸਕਵਰੀ ਆਫ ਨੋਬਲ ਗੈਸ ਦ ਸਪੇਸ ਲੈਫਟ ਫੋਰ ਐਲੀਮੈਂਟ ਟੂ ਬੀ ਡਿਸਕਵਰਡ ਇਨ ਫਿਊਚਰ ਬੇਟਾ ਇਹ ਉਹਦਾ ਪੋਜ਼ਿਟਿਵ ਪੁਆਇੰਟ ਸੀ ਇਹ ਉਹਦਾ ਫੀਚਰ ਸੀ ਕਿ ਉਹਨੇ ਭਵਿੱਖ ਵਿੱਚ ਖੋਜੇ ਜਾਣ ਵਾਲੇ ਤੱਤਾਂ ਲਈ ਖਾਲੀ ਛਾਲ ਛੱਡੀ ਸੀ ਆਪਾਂ ਲਾਉਂਦੇ ਹਾਂ ਨਾ ਇੱਕ ਅਲਮੀਨੀਅਮ ਇੱਕ ਸਿਲੀਕੋਨ ਠੀਕ ਹੈ ਨਾ ਇਹ ਉਹਦੀ ਲਿਮੀਟੇਸ਼ਨ ਨਹੀਂ ਸੀ 30th ਕੁਐਸਚਨ ਹੈ ਸਮ ਸਥਾਨਕ ਕੀ ਹੁੰਦੇ ਹਨ ਤਾਂ ਆਈਸੋਟੋਪਸ ਹੈਵ ਸਭ ਤੋਂ ਪਹਿਲਾਂ ਤਾਂ ਬੇਟਾ ਆਈਸੋਟੋਪ ਲਾਈਕ ਮੈਂ ਹਾਈਡਰੋਜਨ ਦੀ ਐਗਜ਼ਾਮਪਲ ਲੈਂਦੀ ਹਾਂ ਇਹਨਾਂ ਦਾ ਜਿਹੜਾ ਐਟੋਮਿਕ ਨੰਬਰ ਹੈ ਦੈਟ ਇਜ਼ ਸੇਮ ਪਰ ਜੇ ਆਪਾਂ ਐਟੋਮਿਕ ਮਾਸਸ ਦੀ ਗੱਲ ਕਰੀਏ ਤਾਂ ਉਹ ਫਰਕ ਹੈ ਜਿੱਦਾਂ ਕਿ ਇਹਦਾ 1 ਹੈ ਇਹਦਾ 2 ਹੈ ਇਹਦਾ 3 ਹੈ ਠੀਕ ਹੈ ਜੀ ਅਤੇ ਇਹ ਹਾਈਡਰੋਜਨ ਦੇ 3 ਆਈਸੋਟੋਪ ਹੈ ਇਹਦਾ ਮਤਲਬ ਆਈਸੋਟੋਪਸ ਦਾ ਐਟੋਮਿਕ ਨੰਬਰ ਕੀ ਹੋ ਗਿਆ ਸੇਮ ਯਾਨੀ ਕਿ ਪਰਮਾਣੂ ਅੰਕ ਕੀ ਹੋ ਗਿਆ ਸਮਾਨ ਬਟ ਪਰਮਾਣੂ ਪੁੰਜ ਕੀ ਹੋ ਗਿਆ ਵੱਖਰਾ ਠੀਕ ਹੈ ਜੀ ਪਰਮਾਣੂ ਪੁੰਜ ਹੋ ਗਿਆ ਵੱਖਰਾ ਸੇਮ ਐਟੋਮਿਕ ਨੰਬਰ ਬਟ ਡਿਫਰੈਂਟ ਐਟੋਮਿਕ ਮਾਸ ਇੱਦਾਂ ਹੀ ਕਲੋਰੀਨ ਦੇ ਵੀ ਤੁਸੀਂ ਲੈ ਸਕਦੇ ਹੋ ਇੱਦਾਂ ਹੀ ਤੁਸੀਂ ਕਾਰਬਨ ਦੇ ਵੀ ਲੈ ਸਕਦੇ ਹੋ ਠੀਕ ਹੈ ਨਾ ਅਤੇ ਉਹ ਸਭ ਆਈਸੋਟੋਪਸ ਹੁੰਦੇ ਆ ਆਧੁਨਿਕ ਵਰਤੀ ਸਾਰਣੀ ਵਿੱਚ ਕਿੰਨੇ ਗਰੁੱਪ ਅਤੇ ਕਿੰਨੇ ਪੀਰੀਅਡ ਹੈ ਕਾਫੀ ਵਾਰੀ ਅਸੀਂ ਰਿਪੀਟ ਕਰ ਚੁੱਕੇ ਹਾਂ ਦ ਨੰਬਰ ਆਫ ਗਰੁੱਪਸ ਐਂਡ ਪੀਰੀਅਡਸ ਇਨ ਮਾਡਰਨ ਪੀਰੀਓਡਿਕ ਟੇਬਲ ਕਾਫੀ ਵਾਰੀ ਅਸੀਂ ਕਿੰਨੇ ਗਰੁੱਪ ਜੀ 18 ਗਰੁੱਪ ਅਤੇ 7 ਪੀਰੀਅਡ ਧਾਤਾਂ ਕਿਹੜੇ ਆਕਸਾਈਡ ਬਣਾਉਂਦੀਆਂ ਹਨ ਵੈਰੀ ਇੰਪੋਰਟੈਂਟ ਕੁਐਸਚਨ ਦ ਨੇਚਰ ਆਫ ਆਕਸਾਈਡ ਫੋਰਮ ਬਾਈ ਮੈਟਲਸ ਬੇਟਾ ਮੈਟਲਸ ਕਿਹੜੇ ਆਕਸਾਈਡ ਬਣਾਉਂਦੀਆਂ ਹਨ ਇਹ ਦੇਖਣ ਲਈ ਆਪਾਂ ਮੈਟਲ ਦੀ ਰਿਐਕਸ਼ਨ ਕਿਹਦੇ ਨਾਲ ਕਰਨੀ ਉਹਦੇ ਆਕਸਾਈਡ ਦੀ ਰਿਐਕਸ਼ਨ ਕਿਹਦੇ ਨਾਲ ਕਰਨੀ ਹੈ ਵਾਟਰ ਦੇ ਨਾਲ ਜਦੋਂ ਉਹ ਆਕਸਾਈਡ ਦੀ ਰਿਐਕਸ਼ਨ ਆਪਾਂ ਵਾਟਰ ਨਾਲ ਕਰਾਵਾਂਗੇ ਤਾਂ ਠੀਕ ਹੈ ਲਾਈਕ ਸੋਡੀਅਮ ਹਾਈਡਰੋਆਕਸਾਈਡ ਹੈ ਨਾ ਅਤੇ ਜਦੋਂ ਉਹ ਪਾਣੀ ਦੇ ਨਾਲ ਕਿਰਿਆ ਕਰੇਗਾ ਤਾਂ ਕਿਹੜਾ ਆਇਨ ਦੇਗਾ ਓ ਐੱਚ ਨੈਗੇਟਿਵ ਕਿਹੜੇ ਓ ਐੱਚ ਨੈਗੇਟਿਵ ਆਇਨ ਦਿੰਦੇ ਨੇ ਵਿਚ ਆਰ ਬੇਸਿਕ ਇਨ ਨੇਚਰ ਖਾਰੀ ਠੀਕ ਹੈ ਜੀ ਧਾਤਾਂ ਕਿਹੜੇ ਆਕਸਾਈਡ ਬਣਾਉਂਦੀਆਂ ਨੇ ਖਾਰੀ ਇਹਦਾ ਟੈਸਟ ਕਿੱਦਾਂ ਕੀਤਾ ਜਾ ਸਕਦਾ ਹੈ ਲਿਟਮਸ ਪੇਪਰ ਦੇ ਨਾਲ ਕਰਕੇ ਦੇਖਿਓ ਔਰ ਸੋਚੋ ਕਿਹੜਾ ਕਲਰ ਆਏਗਾ ਖਾਰ ਦਾ ਕਿਹੜਾ ਕਲਰ ਆਉਂਦਾ ਹੈ ਲਿਟਮਸ ਪੇਪਰ ਦੇ ਨਾਲ 33 ਕੁਐਸਚਨ ਹੈ ਜੌਨ ਨਿਊਲੈਂਡ ਨੇ ਕਿਸ ਤੱਤ ਤੱਕ ਤੱਤਾਂ ਦਾ ਵਰਗੀਕਰਨ ਕੀਤਾ ਹਾਈਡਰੋਜਨ ਤੋਂ ਬ੍ਰੋਮਿਨ ਤੱਕ ਹਾਈਡਰੋਜਨ ਤੋਂ ਰੇਡੀਅਮ ਤੱਕ ਹਾਈਡਰੋਜਨ ਤੋਂ ਗੈਲੀਅਮ ਤੱਕ ਅਤੇ ਹਾਈਡਰੋਜਨ ਤੋਂ ਥੋਰੀਅਮ ਤੱਕ ਜੌਨ ਨਿਊਲੈਂਡ ਠੀਕ ਹੈ ਨਾ ਨਿਊਲੈਂਡ ਕਲਾਸੀਫਿਕੇਸ਼ਨ ਕੀ ਸੀ ਨਿਊਲੈਂਡ ਦਾ ਅਸ਼ਟਕ ਸਿਧਾਂਤ ਸੀ ਨਾ ਨਿਊਲੈਂਡ ਦਾ ਕਿਹੜਾ ਸਥਾਨ ਸਿਧਾਂਤ ਸੀ ਲਾਅ ਆਫ ਨਿਊਲੈਂਡ ਆਕਟੇਵ ਹੈ ਨਾ ਇਹਨੇ ਬੇਟਾ ਕਿਹੜੇ ਤੱਕ ਤੁਹਾਨੂੰ ਉਹ ਕੀਤਾ ਹਾਈਡਰੋਜਨ ਤੋਂ ਥੋਰੀਅਮ ਤੱਕ ਹਾਈਡਰੋਜਨ ਤੋਂ ਬ੍ਰੋਮੀਅਮ ਤੱਕ ਹਾਈਡਰੋਜਨ ਤੋਂ ਰੋਡੀਅਮ ਤੱਕ ਹਾਈਡਰੋਜਨ ਤੋਂ ਗੈਲੀਅਮ ਤੱਕ ਹਾਈਡਰੋਜਨ ਤੋਂ ਥੋਰੀਅਮ ਤੱਕ ਤਾਂ ਬੇਟਾ ਇਟ ਇਜ਼ ਹਾਈਡਰੋਜਨ ਟੂ ਥੋਰੀਅਮ ਠੀਕ ਹੈ ਜੀ ਹਾਈਡਰੋਜਨ ਟੂ ਥੋਰੀਅਮ ਅਤੇ ਉਸ ਟਾਈਮ ਜੌਨ ਨਿਊਲੈਂਡ ਨੇ ਕਿੰਨੇ ਖੋਜੇ ਪਰਮਾਣੂ ਪੁੰਜ ਦੇ ਵੱਧਦੇ ਕ੍ਰਮ ਦੇ ਤਰਤੀਬ ਦੇ ਨਾਲ ਜਿਹੜੀ ਹੈ ਉਹ ਹਾਈਡਰੋਜਨ ਤੋਂ ਸ਼ੁਰੂ ਕਰਕੇ ਥੋਰੀਅਮ 'ਤੇ ਸਮਾਪਤ ਕੀਤੀ ਸੀ ਜੌਨ ਨਿਊਲੈਂਡ ਦੀ ਕਲਪਨਾ ਅਨੁਸਾਰ ਕੁਦਰਤ ਵਿੱਚ ਕਿੰਨੇ ਤੱਤ ਸੀ ਬੇਟਾ 55, 56, 57 ਕਿ 58 John Newland thought that the total elements in the nature would be 55, 56, 57 or 58. It is 56. Very important thing. This is that John Newland ਦੇ ਕਿੰਨੇ ਜਿਹੜੇ ਤੱਤ ਹੈ 56 ਤੱਤਾਂ ਦੀ ਉਹਨੇ ਕੀਤੀ ਸੀ ਔਰ ਕਿੰਨੇ ਹਾਈਡਰੋਜਨ ਤੋਂ ਥੋਰੀਅਮ ਤੱਕ ਅਤੇ ਬੇਟਾ ਇਹ ਨੈਕਸਟ 17 ਕੁਐਸਚਨਸ ਜਿਹੜੇ ਸੀ ਉਹ ਮੈਂ ਲਏ ਸੀ ਇੱਕਦਮ ਕਰਨ ਨੂੰ ਮੈਂ 50 ਕੁਐਸਚਨਸ ਵੀ ਕਰਾ ਸਕਦੀ ਹਾਂ ਪਰ ਤੁਸੀਂ ਪਹਿਲੇ ਇੰਨੇ ਸਮਝੋ ਤੁਸੀਂ ਹੌਲੀ ਹੌਲੀ ਕਰਕੇ ਸਾਡੇ ਨਾਲ ਸਪੀਡ ਅਪ ਹੋਵੋ ਸਾਨੂੰ ਕੋਈ ਕਾਹਲੀ ਨਹੀਂ ਹੈ ਤੁਹਾਨੂੰ ਕੁਐਸਚਨਸ ਤੁਹਾਡੇ ਮੱਥੇ ਮੜਨ ਦੀ ਜਾਂ ਤੁਹਾਨੂੰ ਇਹ ਕਿ ਤੁਹਾਨੂੰ ਛੇਤੀ ਛੇਤੀ ਹੋ ਜਾਣ ਤੁਸੀਂ ਸਲੋ ਐਂਡ ਸਟੱਡੀ ਆਲਵੇਜ਼ ਵਿਨ ਦ ਰੇਸ ਠੀਕ ਹੈ ਥੋੜ੍ਹੇ ਥੋੜ੍ਹੇ ਕੁਐਸਚਨਸ ਦੀ ਰੂਟੀਨ ਬਣਾਓ 10 ਨਹੀਂ 15 ਨਹੀਂ ਜਿੰਨੇ ਕੁਐਸਚਨ ਮੈਕਸੀਮਮ ਹੁੰਦੇ ਆ ਬਾਰ ਬਾਰ ਕਹਿ ਰਹੀ ਹਾਂ ਪੰਜਾਬ ਐਡੂਕੇਅਰ ਐਪ ਮੈਨੂੰ ਲੱਗਦਾ ਹੁਣ ਇਕੱਲੇ ਇਕੱਲੇ ਬੱਚੇ ਨੇ ਕਰ ਲਈ ਹੋਏਗੀ ਠੀਕ ਹੈ ਵੈਰੀ ਗੁੱਡ ਇਨੀਸ਼ੀਏਟਿਵ ਬਾਏ ਪੰਜਾਬ ਐਜੂਕੇਸ਼ਨ ਡਿਪਾਰਟਮੈਂਟ ਕਰਟਸੀ ਇਹ ਮਟੀਰੀਅਲ ਉੱਥੋਂ ਹੀ ਲਿਆ ਗਿਆ ਹੈ ਪੈਸ ਦੇ ਕਾਲਮ ਦੇ ਵਿੱਚੋਂ ਜਿਹੜੇ ਵੀ ਕੁਐਸਚਨ ਬੈਂਕਸ ਬਣੇ ਹੋਏ ਨੇ ਸੋ ਡੀਅਰ ਸਟੂਡੈਂਟਸ ਤਿਆਰੀ ਕਰੋ ਵੀ ਆਰ ਵਿਦ ਯੂ ਠੀਕ ਹੈ ਨਾ ਸੈਲਫ ਕੌਨਫੀਡੈਂਸ ਬਿਲਡ ਅਪ ਕਰੋ ਟਿਲ ਦੈਨ ਗੁੱਡ ਬਾਏ ਟੇਕ ਕੇਅਰ